Me të ndarën të borë dhe sinër vajtë të venë, të mere ese sati, se mere dostë, të gjina të akutamën, të gjina të shëpët, të gjina të dhenumaj, mere në shakërë gharë në hundi, të me iska më në gëni vëdha sakënë. Dr. Zuhre më në vanë më rëmë në zëru, vesh përkull për hak kia, ke Dr. Nam Gursa, të zjavëdhin, apo së që kërë këta hundi, jakëgja, të ju kam më gëni vë sakëtë. Me Dr. Nam Gursa, më në salam pesh kërëno. पंच पंच चार चार नाफ़स उन्हें मुस्तकिल मौजूद रहे आखिर दम तक लेकिन उन्होंने भी फैमिली का प्रॉब्लम है जिसकी वजह से वो नहीं आ सके मैं आ जाएं तस्वीर जाएं डॉक्टर दानपुर साहब से मैं गुजारिश करना कि उस टाइम पे तस्वीर जाऊं कड़ी तस्वीर कामी इसी में लेकिन वो अपने ख्याल से जाहिर करों ये तीन तो आने जगह जगह फोरोलोश गीता है ते उसी की तहसीबी पस मंजर है जिस तरीके हम तो ने बैठ के आराम देना खाना खाता है इस अमेरियो बनाने देखा इस सिलेक्शन देखा लोग इस जगह आए हर हर मेहमान इस सहूलत दिखाते हैं जिधर एक पोर्टफोलियो ने हो जाए कोई शीट जी बनानी होती है उन सारे दर पीछे अगर कोई शख्सियत मौजूद है तो डॉक्टर नरेंद्र साहब है तो अनु अगले दिन मैंने बी जिधर वो लोग के जिधर हेड ऑफ डिपार्टमेंट सिस्टम है जिधर बीइंग हेड ऑफ डिपार्टमेंट ऑफ कार्डियोलॉजी रिलेटेड हॉस्पिटल जिधर पाकिस्तान में सबसे बड़ा सबसे बड़ा हॉस्पिटल है उसे सबसे बड़े इदारे थे सबसे बड़े ऑफिसर मतलब खुद हो लेकिन इनको देख कल्चर देखा गुंडा यार एक शख्स जिस वो गुलदस्ता बाढ़ के सामने आता है तो उसका नाम होता है अदनान गोले बस इतने ही करें कि तेरे सब पढ़े मेहमान था शुभिया खुशी आए हो जितने भी आज ही के स्टेज पे बैठे हैं सब सुने हैं लोगों ने अपने कीमती और किसी सालों टाइम देते हैं इतना कहते हैं कि जुबान देकर जो है इस जुबान ने सालों इतना कुछ दिया है सारे सरकार पूरा नहीं किया इस सालों के दिया है एक कहना कि इस सालों के नहीं दिया है देखो जी इससे सालों एक ऐसी सकाफत दी थी कि जड़ी जराइम सी पा गई इनको सकाफत या जड़े भी लोग ताल्लुक रखते हैं इनको जुबान बोलने में जितने भी लोग होंगे तुझे बोला तुझे मुन्ने जो कोई क्रिमिनल बता दे हो जिधर इनको बोलने वाले तुझे मुन्ने जो कोई इधर जो कोई भी लैंड माफिया का बंदा बता दे हो जिधर इनको बोलने वाले तुझे ना जो कोई मनुष्यार का समग्र बता दे हो या और जिधर गैर कानूनी काम होते हैं इन्हें जो कोई ऐसे कानून उन्हें बता दे हो जिधर इनको बोल दो हो तो उस आए दो नंबर कारोबार चालू हो गए सालों इसे लोग एकराम कर दें जेतो मैं कल इस वजह से पास जब बता दी नसीब है कि हर बंदे दी जड़ी सहमी औलाद होता है उस ये सबसे ये कीमती असासा होता है जब एक सहमी औलाद आती है उसी उसे जो सबसे कीमती असासा होती है तो जो लोग तुझे मेरे नाम तुझे मेरे आरोप सहमी औलाद हो वो लोग समझ उन अधी सबसे कीमती शहर उन अधी जिंदगी का एसेट उन अधर सब कुछ होता है वो बैठी होती है वो चाहते हैं कि जिंदगी जगह कोई अच्छी शहर मिले उसको या उसको अच्छा कुछ जेको भी हो जैसे स्टेटस के मुताबिक वो अपनी बेटी को दान करना चाहते हैं देना चाहते हैं इस जगह से एक भी बड़ा अजीम एक लीडर गुजरा है वो के कुछ मुतनाजा उसको कह सकते हैं हमें भी कह सकते हैं लेकिन उन्होंने नाम आया खान अब्दुल गफ्फार खान जिनको फिर आम तरह भाषा खान सकते थे उन्हें भी यही बेटी थी तो जब उस वस्ते बर्द इंतखाब होया तो उन्होंने भी इनको आने नौकरी होगी बेटी दी थी क्यों कि इनको आने के पीछे एक मस्त एक माजी मौजूद है इनको आने के पीछे उन्हें शराफत उन्हें बुर्दबारी
ਉਹਨਾਂ ਦੇ ਕਲਚਰ ਦੀ ਮਜ਼ਬੂਤੀ, ਉਹਨਾਂ ਦੀ ਜ਼ੁਬਾਨ ਦੀ ਮਜ਼ਬੂਤੀ, ਇਹ ਸਭ ਕੁਝ ਹੈ ਕਿ ਉਹਨਾਂ ਦੀ ਇੱਕ ਹੀ ਬੇਟੀ ਤੋਂ ਵੀ ਉਹਨਾਂ ਨੇ ਸਾਡੇ ਪੁਆਰੇ ਇਹ ਬੇਸ਼ੁਮਾਰ ਗੱਲਾਂ ਕਰਨੇ ਵੀ ਹੈ ਜਿਹੜਾ ਕਿ ਇਸ ਟਾਈਮ 'ਤੇ ਵਕਤ ਇਜਾਜ਼ਤ ਨਹੀਂ ਦਿੰਦਾ, ਲੇਕਿਨ ਉਹ ਦਿਲ 'ਚ ਚਾਹੁੰਦੇ ਕਿ ਤੁਹਾਡੇ ਸਭ ਕੁਝ ਸ਼ੇਅਰ ਕਰੀਏ। ਲੇਕਿਨ ਇਹ ਵੀ ਦੇਖੋ ਕਿ ਜਿੱਥੇ ਜਿੱਥੇ ਗੁਹਾਰ ਹਨ ਉੱਥੇ ਸੜਕਾਂ ਖੁੱਲੀਆਂ, ਜਿੱਥੇ ਜਾਸੋ ਇਕਵਾਰਾ ਦੇ ਇਲਾਕੇ ਜਾਸੋ ਤੁਹਾਨੂੰ ਪਤਾ ਚੱਲ ਸੀ ਕਿ ਇਹ ਕਿੰਨੀ ਇਲਾਕਾ, ਇੱਥੇ ਸੜਕਾਂ ਖੁੱਲੀਆਂ ਨੇ, ਜਾਂ ਟ੍ਰੈਫਿਕ ਮੁਨਜ਼ਮ ਤਰੀਕੇ ਦੀ ਜਾਣੀ ਪਈ ਹੈ, ਇੱਥੇ ਲੋਕਾਂ ਨੂੰ ਸਹੂਲਤ ਚੱਲੇ ਵੀ ਉੱਥੇ ਗੁਹਾਰ ਹੋ ਸਕਦੇ। ਜਿੱਥੇ ਦੇਖੋ ਤੰਗ ਗਲੀਆਂ, ਕੂੜੀਆਂ ਗਲੀਆਂ ਦੇ ਵਿਚਕਾਰ ਨਾਲੀਆਂ ਨੂੰ ਸਫਾਈ ਦਾ ਕੋਈ ਇਤਰਾਮ ਨਹੀਂ ਗਾ, ਉੱਥੇ ਤੁਸੀਂ ਦੇਖੋ ਕਿ ਗੁਹਾਰ ਨਹੀਂ ਗਏ। ਜਿੱਥੇ ਜਾਸੋ ਜੰਗਲ ਸਲਾਮਤ ਨੇ ਕਿਆਰੀਆਂ ਫੁੱਲ, ਉੱਥੇ ਇਕਵਾਰਾ ਦੇ ਇਲਾਕਾ ਹੋ ਸਕਦੇ। ਇਸ ਜਗ੍ਹਾ 'ਤੇ ਜਿੱਥੇ ਵੀ ਜੇ ਸੋ ਜਾ ਕੇ ਕਾਨੂੰਨ ਨੇ, ਡਰਾਮ ਹੁੰਦਾ ਹੈ, ਅਮਨ ਨੇ, ਕੋਈ ਗਲਤੀ ਨਹੀਂ ਜੀ, ਕੋਈ ਲਾਲਚ ਨਹੀਂ, ਕਾਨੂੰਨ ਦੇ ਇਤਰਾਮ ਕਰੇ ਲੋਕ, ਅਤੇ ਤੁਸੀਂ ਉਹ ਦੇਖੋ ਤਾਂ ਇਲਾਕੇ ਕੁਆਰਾ ਦੋ ਸੀ, ਸ਼ਰਤੀਆਂ ਮੈਂ ਕਹਿੰਦਾ ਕਿ ਉਹ ਇਲਾਕੇ ਕੁਆਰਾ ਦੋ ਸੀ, ਹੋਰ ਕਿਸੇ ਦਾ ਨਾ ਸੀ। ਇਹੀ ਕੁਛ ਜਿਹੜਾ ਸਾਨੂੰ ਬਹੁਤ ਕੁਛ ਸਾਡੀ ਜ਼ੁਬਾਨ ਨੇ ਦਿੱਤਾ ਹੈ, ਅਸੀਂ ਉਸ ਹੱਕ ਅਦਾ ਨਹੀਂ ਕਰ ਸਕੇ ਹਾਂ। ਲੇਕਿਨ ਠੀਕ ਹੈ, ਇਨਸਾਨ ਦੀ ਗਲਤੀ ਹੋ ਗਈ ਹੈ, ਡੈਕੇਡਸ ਦਹਾਈਆਂ ਦੇ ਹਿਸਾਬ 'ਤੇ ਇਨਸਾਨ ਗਾਫਿਲ ਰਹਿੰਦਾ ਹੈ, ਲੇਕਿਨ ਆਖਿਰ ਸ਼ਊਰ ਆਉਂਦਾ ਹੈ। ਅਲਹਮਦੁਲਿਲਾ ਅਸੀਂ ਸਾਰੇ ਜਗ੍ਹਾ 'ਤੇ ਮੌਜੂਦ ਹਾਂ, ਇਹ ਉਸ ਸ਼ਊਰ ਦੀ ਨਿਸ਼ਾਨੀ ਹੈ ਕਿ ਅਸੀਂ ਆਪਣੀ ਮਾਂ ਬੋਲੀ ਦੇ ਜਿਹੜਾ ਸਾਡੇ 'ਤੇ ਕਰਜ਼ ਹੈ ਅਸੀਂ ਉਹ ਕਰ ਸਮਝ ਚੁੱਕੇ ਹਾਂ। ਸਾਡੇ ਜ਼ਿਆਉਦੀਨ ਸਾਹਿਬ ਨੇ, ਬਾਕੀ ਜਿਹੜੇ ਇਸ ਟਾਈਮ 'ਤੇ ਲੋਕ ਬੈਠੇ ਹੋਏ, ਅਸੀਂ ਸਾਰੇ ਮਸ਼ਹੂਰ, ਸਾਡੇ ਸਭ ਨੇ ਕੋਸ਼ਿਸ਼ ਕੀਤੀ ਹੈ ਕਿ ਆਪਣੀ ਜ਼ਬਾਨ ਦਾ ਕਰਜ਼ ਉਤਾਰਨ ਦੀ ਕੋਸ਼ਿਸ਼ ਕਰੀਏ, ਅਤੇ ਇਸ ਦੇ ਵਿਚਕਾਰ ਅਸੀਂ ਅਖੀਰ ਜੀ ਕੋਸ਼ਿਸ਼ ਹੈ, ਅਸੀਂ ਇਹ ਸਮਝਦੇ ਹਾਂ ਕਿ ਕਿਉਂਕਿ ਹੁਣ ਅਸੀਂ ਉਮਰ ਦੇ ਸਟੇਜ 'ਤੇ ਪਹੁੰਚ ਗਏ, ਹੁਣ ਅੱਜ ਤੱਕ ਆਉਣ ਵਾਲੀ ਨਸਲ ਜਾਤੀ ਸਭ ਕੁਝ ਜਿਹੜੇ ਹੈ, ਸਾਡੇ ਆਉਣ ਵਾਲੀ ਨਸਲ ਨੂੰ ਇਹ ਸਭ ਕੁਝ ਹਵਾਲੇ ਕਰਨਾ ਹੈ। ਨਾਲ ਜਦੋਂ ਇਸ ਕਾਨਫਰੰਸ ਜਿਹੜਾ ਮੌਜੂਦ ਹੈ ਹਿੰਦ ਹਰਿਆਈ, ਸਾਡੇ ਨਾਲ ਜਿੰਨੇ ਵੀ ਲੋਕ ਹਿੰਦ ਹਰਿਆਈ ਜ਼ੁਬਾਨ ਬੋਲਣ ਵਾਲੇ ਨੇ, ਜਿਸ ਤਰ੍ਹਾਂ ਖੁਆਰ ਬੋਲਣ ਵਾਲੇ ਨੇ, ਜਿਸ ਤਰ੍ਹਾਂ ਤਮਿਲੀ ਬੋਲਣ ਵਾਲੇ ਲੋਕ ਨੇ, ਜਿਸ ਤਰ੍ਹਾਂ ਗਿਲਗਤ ਸ਼ੀਨਾ ਜਿਹੜਾ ਹੋਰ ਹਿੰਦ ਹਰਿਆਈ ਜ਼ੁਬਾਨ ਹਨ, ਜਿਹੜਾ ਕਈ ਨਾਮ ਇਸ ਜਗ੍ਹਾ ਤੁਹਾਨੂੰ ਪਤਾ ਚੱਲ ਸਕਣ, ਸਾਡੇ ਸਭ ਦੀਆਂ ਖੂਬੀਆਂ ਮੁਸ਼ਤਰਕ ਹਨ। ਜਿੰਨੇ ਵੀ ਹਿੰਦ ਹਰਿਆਈ ਜ਼ੁਬਾਨ ਬੋਲੇ ਹੋਏ ਨੇ, ਇਹਨਾਂ ਸਭ ਖੂਬੀਆਂ ਜਿਹੜੀਆਂ ਮੈਨੇ ਬਤਾਈਆਂ ਨੇ ਗੁਆਨ ਚ, ਇਹ ਤੁਹਾਨੂੰ ਚਿਤਰਾਲ ਦੇ ਲੋਕਾਂ 'ਚ ਵੀ ਮਿਲ ਸਕਣ, ਬੜੇ ਕਲੀਨ ਲੋਕ ਹਨ, ਬੜੇ ਗੁਰਦਵਾਰ ਲੋਕ ਹਨ, ਬੜੇ ਸੁਥਰੇ, ਬਹੁਤ ਕਦਾਵਰ ਕਿਸਮ ਦੀ ਉਹਨਾਂ ਦੀ ਸ਼ਖਸੀਅਤ ਹਨ, ਕਰੈਕਟਰ ਦੇ ਲਿਹਾਜ਼ ਨਾਲ। ਇਸ ਤਰ੍ਹਾਂ ਸਾਡੇ ਦਮੇਲੀ ਜ਼ੁਬਾਨ ਬੋਲਣ ਵੀ ਬੈਠੇ ਹੋਏ ਨੇ, ਕਾਨੂੰਨ ਦੇ ਇਤਰਾਮ ਕਰਨ ਵਾਲੇ ਸਾਫ਼ ਸੁਥਰੇ, ਇਸ ਤਰ੍ਹਾਂ ਗਿਲਗਤ ਸ਼ੀਨਾ, ਇਸ ਤਰ੍ਹਾਂ ਹੋਰ ਜਿਹੜੇ ਇਲਾਕੇ ਜਿੱਥੇ ਜਿੱਥੇ ਵੀ ਹਿੰਦ ਹਰਿਆਈ ਜ਼ੁਬਾਨਾਂ ਬੋਲੀ ਜਾਂਦੀਆਂ, ਸਾਡੇ ਸਭ ਦੇ ਕਾਮਨ ਟੈਂਪਲ ਹੋਏ। ਅਤੇ ਇਸ ਵਾਰ ਜਿਹੜਾ ਥੀਮ ਜਿਹੜਾ ਦਿਨ ਸੇ ਮਿਲ ਗਿਆ ਹੈ ਕਿ ਜਿੱਥੇ ਵੀ ਹਿੰਦ ਹਰਿਆਈ ਜ਼ੁਬਾਨਾਂ, ਕਿ ਜਿਹਨਾਂ ਦਾ ਮਾਮਾ ਇੱਕ ਹੈ, ਜਿਹਨਾਂ ਦੀਆਂ ਜ਼ੁਬਾਨਾਂ ਬੜੀਆਂ ਸ਼ੈਅ ਮੁਸ਼ਤਰਕ ਹਨ, ਜਿਹਨਾਂ ਦੀਆਂ ਆਦਤਾਂ ਮੁਸ਼ਤਰਕ ਹਨ, ਜਿਹਨਾਂ ਦੇ ਕਿਰਦਾਰ ਮੁਸ਼ਤਰਕ ਹਨ, ਕਰੈਕਟਰ ਦੀ ਮਜ਼ਬੂਤੀ ਮੁਸ਼ਤਰਕ ਹੈ, ਸਾਡੇ ਇਸ ਵਾਰ ਕੋਸ਼ਿਸ਼ ਕੀਤੀ ਹੈ ਕਿ ਉਹ ਸਭ ਨੂੰ ਇੱਕ ਅਸੀਂ ਪਲੇਟਫਾਰਮ 'ਤੇ ਲਿਆਈ ਹੈ ਕਿ ਜਦੋਂ ਸਾਡਾ ਮੁੰਬਈ ਇੱਕ ਹੈ, ਅਸੀਂ ਇੱਕ ਜ਼ੁਬਾਨ ਦੇ ਨਿਕਲੇ ਹੋਏ ਹਾਂ, ਇੱਕ ਜਿਹੜਾ ਸਾਡਾ ਓਰੀਜਨ ਇੱਕ ਹੈ, ਅਤੇ ਇਸ ਬੁਨਿਆਦ 'ਤੇ ਅਸੀਂ ਇਸ ਮੁਲਕ ਨੂੰ ਜਿੰਨੀਆਂ ਵੀ ਇਕਾਈਆਂ ਹੈ, ਜਿਹੜੇ ਯੂਨਿਟਸ ਨੂੰ ਜ਼ੁਬਾਨਾਂ ਬੋਲੇ ਹੋਏ ਨੇ, ਅਸੀਂ ਸਭ ਇਹਨਾਂ ਸਭ ਜ਼ੁਬਾਨਾਂ ਨੂੰ ਬੈਠੇ ਨਾਲ ਲੈ ਕੇ ਚੱਲੀਏ, ਅਤੇ ਬੁਨਿਆਦ ਇੱਕ ਹੋਏ ਕਿ ਇਸ ਮੁਲਕ 'ਤੇ ਸਾਨੂੰ ਸਾਰੀਆਂ ਜ਼ੁਬਾਨਾਂ ਦਾ ਗੁਲਦਸਤਾ ਜਿਹੜਾ ਇਸ ਜਗ੍ਹਾ 'ਤੇ ਮੌਜੂਦ ਹੈ, ਇਸ ਸਭ ਨੂੰ ਅਸੀਂ ਇਕੱਠਾ ਕਰਕੇ ਇਸ ਮੁਲਕ ਦੀ ਮਜ਼ਬੂਤੀ 'ਚ ਅਸੀਂ ਕੀ ਕਿਰਦਾਰ ਅਦਾ ਕਰ ਸਕਦੇ ਹਾਂ। ਇਸ ਕਰਕੇ ਦਾ ਥੀਮ ਆਇਆ, ਅਤੇ ਅਲਹਮਦੁਲਿਲਾ ਇਸ ਅਖਤਾਬ 'ਤੇ ਮੈਂ ਦੇਖ ਰਿਹਾ ਕਿ ਸਾਰੇ ਕਾਫੀ ਹੱਦ ਤੋਂ ਕੋਈ ਇਹ ਥੀਮ ਅਚੀਵ ਕਰ ਲਿੱਤਾ ਹੈ। ਇਹ ਸ਼ੁਰੂ ਜਿਹੜਾ ਹੁੰਦਾ ਹੈ ਕਿ ਸਾਡੇ ਸਭ ਨੂੰ ਮਿਲ ਗਿਆ ਕਿ ਬਈ ਜਿੰਨੀ ਮਿਹਨਤ ਆ ਰਹੀ ਬੰਨਣ, ਇਹ ਜੇ ਮੁਸ਼ਤਰਕ ਹੋ ਰਹੇ ਨੇ, ਓਰੀਜਨ ਮੁਸ਼ਤਰਕ ਹੈ, ਮਿਲ ਕੇ ਕੰਮ ਕਰਨਾ ਚਾਹੀਦਾ ਇਸ ਮੁਲਕ ਦੀ ਮਜ਼ਬੂਤੀ ਵਾਸਤੇ, ਆਪਣੇ ਕਲਚਰ ਦੀ ਮਜ਼ਬੂਤੀ ਵਾਸਤੇ, ਇਸ ਸੂਬੇ ਦੀ ਮਜ਼ਬੂਤੀ ਵਾਸਤੇ। ਅਤੇ ਤੁਹਾਡੇ ਸਭ ਦਾ ਮੈਂ ਦੁਬਾਰਾ ਬੜਾ ਸ਼ੁਕਰੀਆ ਅਦਾ ਕਰਨਾ ਵਾ ਕਿ ਤੁਹਾਨੇ ਆਪਣੀ ਮਾਂ ਬੋਲੀ ਦਾ ਕਰਜ਼ ਉਤਾਰਨ ਦੀ ਕੋਸ਼ਿਸ਼ ਕੀਤੀ ਹੈ। ਬੜੀ ਮਿਹਰਬਾਨੀ, ਅੱਲਾ ਹਾਫਿਜ਼।